ਹੈਲੋ एवरीवन वेलकम टू स्टडी शॉर्टकट्स हियर स्टडी बिकम्स ईजियर। हाँ जी PSTCL ਦੇ ਅੰਦਰ ਨਵੀਆਂ ਪੋਸਟਾਂ ਜਿਹੜੀ ਆਊਟ ਹੋਈਆਂ ਨੇ। ਡਿਟੇਲ ਪਬਲਿਕ ਨੋਟਿਸ ਉਹਨਾਂ ਦਾ ਆਊਟ ਹੋ ਚੁੱਕਿਆ ਹੈ। ਪੇ ਸਕੇਲ ਐਜੂਕੇਸ਼ਨ ਕੁਆਲੀਫਿਕੇਸ਼ਨ ਕੈਟੇਗਰੀ ਵਾਈਜ਼ ਕਿੰਨੀਆਂ ਪੋਸਟਾਂ ਹੈਗੀਆਂ ਨੇ ਸਾਰੀ ਡਿਟੇਲਡ ਇਨਫੋਰਮੇਸ਼ਨ ਆਪਾਂ ਤੁਹਾਨੂੰ ਇਸ ਦੇ ਵਿੱਚ ਦਵਾਂਗੇ। ਡਿਟੇਲ ਪਬਲਿਕ ਨੋਟਿਸ ਆਊਟ ਹੋ ਚੁੱਕਿਆ ਹਾਂਜੀ ਜਿਵੇਂ ਤੁਸੀਂ ਦੇਖ ਸਕਦੇ ਹੋ ਰਿਕਰੂਟਮੈਂਟ ਆਫ ਆਰਕੀਟੈਕਟ ਅਸਿਸਟੈਂਟ ਲਾਈਨਮੈਨ ਐਂਡ ਅਸਿਸਟੈਂਟ ਸਬ ਸਟੇਸ਼ਨ ਅਟੈਂਡੈਂਟ ਦੀਆਂ ਜਿਹੜੀਆਂ ਪੋਸਟਾਂ ਹੈਗੀਆਂ ਨੇ ਟੋਟਲ 501 ਪੋਸਟਾਂ ਇੱਥੇ 20 ਮਈ ਤੋਂ ਐਪਲੀਕੇਸ਼ਨ ਲਈ ਰਜਿਸਟ੍ਰੇਸ਼ਨ ਜਿਹੜੀ ਸ਼ੁਰੂ ਹੋ ਜਾਏਗੀ। ਲਾਸਟ ਡੇਟ 11 ਜੂਨ ਰਹੇਗੀ ਤੇ ਫੀਸ ਭਰਨ ਦੀ ਲਾਸਟ ਡੇਟ 15 ਜੂਨ ਰਹੇਗੀ। ਤੇ ਉਸ ਤੋਂ ਬਾਅਦ ਆਪਾਂ ਗੱਲ ਕਰ ਲੈਂਦੇ ਹਾਂ ਜਿਹੜੀ ਸਭ ਤੋਂ ਵੱਧ ਕੁਐਸਚਨਸ ਆ ਰਹੇ ਸੀਗੇ ਕਿ ਕੁਆਲੀਫਿਕੇਸ਼ਨ ਕੀ ਰਹੇਗੀ ਤੇ ਕੀ ਕੁਛ ਜਿਹੜਾ ਇਹਦੇ ਵਿੱਚ ਕੁਆਲੀਫਿਕੇਸ਼ਨ ਦੇ ਵਿੱਚ ਉਹਨਾਂ ਨੇ ਰਿਕੁਆਇਰ ਹੈ ਤੇ ਉਹਦਾ ਪੇ ਸਕੇਲ ਕੀ ਰਹੇਗਾ। ਹਾਂਜੀ ਪੇ ਸਕੇਲ ਤੇ ਕੁਆਲੀਫਿਕੇਸ਼ਨ ਦੀ ਆਪਾਂ ਗੱਲ ਕਰ ਲਈਏ। ਸਭ ਤੋਂ ਪਹਿਲਾਂ ਆਪਣੇ ਪਾਸ ਹੈਗੀਆਂ ਨੇ ਹਾਂਜੀ ਕੁਆਲੀਫਿਕੇਸ਼ਨ ਜਿਹੜੀ ਆਰਕੀਟੈਕਚਰ ਦੀ ਉਹਨਾਂ ਨੇ ਮੰਗੀ ਹੈ ਕਿ ਤੁਹਾਡੇ ਕੋਲ ਯਾਨੀ ਕਿ ਜਿਨ੍ਹਾਂ ਨੇ ਆਰਕੀਟੈਕਟ ਲਈ ਅਪਲਾਈ ਕਰਨਾ ਹੈ ਉਹਨਾਂ ਕੋਲ ਡਿਗਰੀ ਜਾਂ ਡਿਪਲੋਮਾ ਹੋਣਾ ਚਾਹੀਦਾ ਆਰਕੀਟੈਕਚਰ ਦੇ ਵਿੱਚ ਫਰੋਮ ਰਿਕੋਗਨਾਈਜ਼ਡ ਯੂਨੀਵਰਸਿਟੀ। ਇੱਥੇ ਦੇਖੋ ਲਿਖੀ ਹੋਈ ਇਹਨਾਂ ਦੀ ਕੁਆਲੀਫਿਕੇਸ਼ਨ ਤੇ ਨਾਲ ਹੀ ਉਹਨਾਂ ਨੇ ਜਿਹੜਾ ਇਹਦੇ ਵਿੱਚ ਐਕਸਪੀਰੀਅੰਸ ਮੰਗਿਆ ਗਿਆ ਮਿਨੀਮਮ ਪੀਰੀਅਡ ਆਫ 5 ਇਅਰਸ ਦਾ ਤੁਹਾਡੇ ਕੋਲ ਐਕਸਪੀਰੀਅੰਸ ਹੋਣਾ ਚਾਹੀਦਾ ਫॉर ਆਰਕੀਟੈਕਚਰ ਪੋਸਟ ਦੇ ਵਿੱਚ। ਉਸ ਤੋਂ ਬਾਅਦ ਅਸਿਸਟੈਂਟ ਲਾਈਨਮੈਨ ਦੀ ਗੱਲ ਕਰੀਏ ਜਿਹਦੇ 350 ਪੋਸਟਾਂ ਨੇ ਉਹਨਾਂ ਕੋਲ ਇੱਕ ਤਾਂ 10th ਲੈਵਲ ਤੇ ਪੰਜਾਬੀ ਪਾਸ ਹੋਣੀ ਚਾਹੀਦੀ ਹੈ ਤੇ ਨਾਲ ਹੀ ITI ਫੁੱਲ ਟਾਈਮ ਰੈਗੂਲਰ ਕੋਰਸ ITI ਦਾ ਕੀਤਾ ਹੋਣਾ ਚਾਹੀਦਾ ਇਨ ਇਲੈਕਟ੍ਰੀਸ਼ੀਅਨ ਜਾਂ ਫਿਰ ਵਾਇਰਮੈਨ ਟ੍ਰੇਡ ਫਰੋਮ ਅ ਰਿਕੋਗਨਾਈਜ਼ਡ ਯੂਨੀਵਰਸਿਟੀ। ITI ਤੋਂ ਇਲੈਕਟ੍ਰੀਸ਼ੀਅਨ ਜਾਂ ਵਾਇਰਮੈਨ ਟ੍ਰੇਡ ਦਾ ਜਿਹੜਾ ITI ਕੋਰਸ ਹੋਣਾ ਚਾਹੀਦਾ ਫੁੱਲ ਟਾਈਮ ਰੈਗੂਲਰ ਤੇ 10th ਦੇ ਵਿੱਚ ਜਿਹੜੀ ਹੈ ਤੁਹਾਡੇ ਕੋਲ ਪੰਜਾਬੀ ਪਾਸ ਹੋਣੀ ਚਾਹੀਦੀ ਹੈ। ਤੇ ਇਸੇ ਤਰ੍ਹਾਂ ਇਹੀ ਜਿਹੜੀ ਕੁਆਲੀਫਿਕੇਸ਼ਨ ਆ ਉਹ ਵੀ ਅਸਿਸਟੈਂਟ ਸਬ ਸਟੇਸ਼ਨ ਅਟੈਂਡੈਂਟ ਲਈ ਵੀ ਇਹੀ ਹੈ। ਤੁਹਾਡੇ ਕੋਲ ITI ਦਾ ਫੁੱਲ ਟਾਈਮ ਰੈਗੂਲਰ ਕੋਰਸ ਹੋਣਾ ਚਾਹੀਦਾ ਇਨ ਇਲੈਕਟ੍ਰੀਸ਼ੀਅਨ ਜਾਂ ਵਾਇਰਮੈਨ ਟ੍ਰੇਡ ਤੇ 10th ਲੈਵਲ ਤੇ ਪੰਜਾਬੀ ਤੁਹਾਡੀ ਪਾਸ ਹੋਣੀ ਚਾਹੀਦੀ ਹੈ। ਪੇ ਸਕੇਲ ਦੀ ਗੱਲ ਕਰ ਲਈਏ ਤਾਂ ਇੱਥੇ 7th ਸੈਂਟਰਲ ਕਮਿਸ਼ਨ ਜਿਹੜਾ ਹੈਗਾ ਤੁਹਾਡੇ ਕੋਲ 7th ਸੈਂਟਰਲ ਪੇ ਕਮਿਸ਼ਨ ਇੱਥੇ ਤੁਹਾਡੇ ਤੇ ਲਾਗੂ ਹੋਏਗਾ। ਪੇ ਕਮਿਸ਼ਨ ਦੇ ਅੰਡਰ ਕਿਹੜੀ ਪੋਸਟ ਲਈ ਕਿੰਨੀ ਜਿਹੜੀ ਹੈ ਪੇ ਸਕੇਲ ਰਹੇਗੀ ਉਹਦੀ ਡਿਟੇਲ ਵੀਡੀਓ ਆਪਣੇ ਚੈਨਲ ਤੇ ਬਣੀ ਹੋਈ ਹੈ ਤੁਸੀਂ ਉਸ ਨੂੰ ਜਾ ਕੇ ਚੈੱਕ ਕਰ ਸਕਦੇ ਹੋ। ਹਾਂਜੀ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਇਹ ਕੁਛ ਜਿਹੜੀਆਂ ਇੰਪੋਰਟੈਂਟ ਨੋਟਸ ਦਿੱਤੇ ਹੋਏ ਨੇ ਤੇ ਇਹਦੇ ਵਿੱਚ ਜਿਹੜਾ ਅੱਗੇ ਇਹਨਾਂ ਨੇ ਏਜ ਲਿਮਿਟ ਦੀ ਅਗਰ ਆਪਾਂ ਗੱਲ ਕਰ ਲਈਏ ਤਾਂ ਏਜ ਲਿਮਿਟ ਇਹਨਾਂ ਨੇ ਦਿੱਤੀ ਹੋਈ ਹੈ ਕਿ ਜਿਹੜੀ ਆਰਕੀਟੈਕਚਰ ਦੀ ਪੋਸਟ ਹੈਗੀ ਹੈ ਜੀ 1/1/2021 ਤੱਕ ਉਹਨਾਂ ਦੀ ਜਿਹੜੀ ਰਹੇਗੀ ਏਜ ਰਹੇਗੀ ਉਹ 20 ਤੋਂ 37 ਸਾਲ ਦੀ ਰਹੇਗੀ। ਤੇ ਉਸ ਤੋਂ ਬਾਅਦ ਜਿਹੜੀ ਅਸਿਸਟੈਂਟ ਸਬ ਸਟੇਸ਼ਨ ਅਟੈਂਡੈਂਟ ਤੇ ਅਸਿਸਟੈਂਟ ਲਾਈਨਮੈਨ ਦੀ ਜਿਹੜੀ ਪੋਸਟ ਹੈਗੀ ਆ ਉਹਨਾਂ ਦੀ ਜਿਹੜੀ ਏਜ ਹੈ ਉਹ 18 ਤੋਂ 37 ਸਾਲ ਦੀ ਰਹੇਗੀ। ਬਾਕੀ ਏਜ ਰਿਲੈਕਸੇਸ਼ਨ ਤੁਹਾਨੂੰ ਆਪਣੇ ਕੈਟੇਗਰੀ ਵਾਈਜ਼ ਜਿਹੜਾ ਉਹ ਜ਼ਰੂਰ ਦਿੱਤਾ ਜਾਏਗਾ। ਇੱਥੇ ਸਾਰਾ ਇਹਨਾਂ ਨੇ ਡਿਟੇਲ ਇਨਫੋਰਮੇਸ਼ਨ ਉਹਦੇ ਰਿਗਾਰਡਿੰਗ ਦਿੱਤੀ ਹੈ। ਰਿਜ਼ਰਵੇਸ਼ਨ ਪੋਸਟ ਜਿਹੜੀ ਉਹਨਾਂ ਨੂੰ ਮਿਲੇਗੀ ਰਿਜ਼ਰਵੇਸ਼ਨ ਜਿਹੜੇ ਕੈਂਡੀਡੇਟਸ ਕੋਲ ਡੋਮੀਸਾਈਲ ਹੋਏਗਾ ਉਹਨਾਂ ਨੂੰ ਹੀ ਇੱਥੇ ਰਿਜ਼ਰਵੇਸ਼ਨ ਦਾ ਜਿਹੜਾ ਬੈਨੀਫਿਟ ਹੈ ਉਹ ਦਿੱਤਾ ਜਾਏਗਾ। ਉਸ ਤੋਂ ਬਾਅਦ ਆਪਾਂ ਸਿਲੈਕਸ਼ਨ ਪ੍ਰੋਸੈਸ ਦੀ ਗੱਲ ਕਰ ਲਈਏ ਤਾਂ ਸਿਲੈਕਸ਼ਨ ਪ੍ਰੋਸੈਸ ਦੇ ਵਿੱਚ ਉਹਨਾਂ ਨੇ ਕਿ ਇੱਕ ਤਾਂ ਤੁਹਾਡੇ ਕੋਲ ਆਪਣੀ ਐਜੂਕੇਸ਼ਨ ਕੁਆਲੀਫਿਕੇਸ਼ਨ ਜਿਹੜੀ ਉਹ ਜ਼ਰੂਰ ਹੋਣੀ ਚਾਹੀਦੀ ਹੈ ਤੇ ਉਸ ਤੋਂ ਬਾਅਦ ਇੱਕ ਤੁਹਾਡਾ ਇੱਥੇ ਟੈਸਟ ਹੋਏਗਾ ਜੀ ਕੰਪਿਊਟਰ ਬੇਸਡ ਟੈਸਟ ਹੋਏਗਾ ਆਨਲਾਈਨ ਟੈਸਟ ਹੋਏਗਾ ਤੇ ਉਹ 100 ਨੰਬਰ ਦਾ ਆਬਜੈਕਟਿਵ ਟਾਈਪ ਟੈਸਟ ਹੋਏਗਾ ਜਿਹਦੇ ਵਿੱਚ 1 ਮਾਰਕ ਦਾ ਇੱਕ ਟੋਟਲ ਯਾਨੀ ਕਿ ਇੱਕ ਕੁਐਸਚਨ ਦੇ 1 ਨੰਬਰ ਹੋਣਗੇ ਤੇ ਨਾਲ ਹੀ ਉਹਦੇ ਵਿੱਚ ਨੈਗੇਟਿਵ ਮਾਰਕਿੰਗ ਵੀ ਹੋਏਗੀ ਫॉर ਰੋਂਗ ਆਨਸਰ 0.25 ਦੀ ਯਾਨੀ ਕਿ 1/4 ਦੀ ਇੱਥੇ ਨੈਗੇਟਿਵ ਮਾਰਕਿੰਗ ਵੀ ਰੱਖੀ ਜਾਏਗੀ ਤੇ 2 ਘੰਟੇ ਦਾ ਟੋਟਲ ਤੁਹਾਡਾ ਇਹ ਪੇਪਰ ਹੋਏਗਾ। ਤਾਂ 2 ਘੰਟੇ ਦਾ ਟੋਟਲ ਪੇਪਰ ਹੋਏਗਾ। ਕਿਹੜਾ ਹੋਏਗਾ ਦੇਖੋ ਇਹਦੇ ਵਿੱਚ ਜਿਹੜਾ ਤੁਹਾਡਾ ਐਜੂਕੇਸ਼ਨ ਕੁਆਲੀਫਿਕੇਸ਼ਨ ਅਗਰ ਆਪਾਂ ਆਰਕੀਟੈਕਚਰ ਪੋਸਟ ਦੀ ਗੱਲ ਕਰ ਲਈਏ ਤਾਂ ਤੁਹਾਡਾ ਐਜੂਕੇਸ਼ਨ ਕੁਆਲੀਫਿਕੇਸ਼ਨ ਦਾ ਜਿਹੜਾ ਸਬਜੈਕਟ ਹੋਏਗਾ ਉਹਦੇ 60 ਨੰਬਰ ਦਾ ਪੇਪਰ ਆਏਗਾ ਉਹ 'ਚੋਂ। ਨੈਕਸਟ ਜਿਹੜਾ ਹੈਗਾ ਇਹਦੇ ਵਿੱਚ ਜਨਰਲ ਨੌਲੇਜ ਅਵੇਅਰਨੈਸ ਜਨਰਲ ਅਵੇਅਰਨੈਸ ਰੀਜ਼ਨਿੰਗ ਨਿਊਮੈਰੀਕਲ ਐਬਿਲਿਟੀ ਇੰਗਲਿਸ਼ ਲੈਂਗੁਏਜ ਇਹਦੇ ਵਿੱਚੋਂ ਜਿਹੜਾ 40 ਨੰਬਰ ਦਾ ਤੁਹਾਡਾ ਪੇਪਰ ਆਏਗਾ। ਟੋਟਲ 100 ਨੰਬਰ ਦਾ ਪੇਪਰ ਹੋਏਗਾ ਤੇ ਆਰਕੀਟੈਕਚਰ ਲਈ ਜਿਹੜਾ ਤੁਹਾਡਾ ਐਗਜ਼ਾਮ ਹੋਏਗਾ ਉਹਦਾ ਮੀਡੀਅਮ ਇੰਗਲਿਸ਼ ਰਹੇਗਾ। ਉਸ ਤੋਂ ਬਾਅਦ ਆਪਾਂ ਗੱਲ ਕਰ ਲੈਂਦੇ ਹਾਂ ਜੀ ਅਸਿਸਟੈਂਟ ਲਾਈਨਮੈਨ ਤੇ ਅਸਿਸਟੈਂਟ ਸਬ ਸਟੇਸ਼ਨ ਅਟੈਂਡੈਂਟ ਦੀ। ਇਹਦੇ ਵਿੱਚ ਜਿਹੜਾ ਤੁਹਾਡਾ ਐਜੂਕੇਸ਼ਨ ਕੁਆਲੀਫਿਕੇਸ਼ਨ ਹੈ ਜੀ ਉਹਦੇ ਵਿੱਚੋਂ 80 ਨੰਬਰ ਦਾ ਪੇਪਰ ਆਏਗਾ ਤੇ ਜਨਰਲ ਨੌਲੇਜ ਤੇ ਜਨਰਲ ਅਵੇਅਰਨੈਸ ਰਿਲੇਟਿੰਗ ਟੂ ਸਟੇਟ ਆਫ ਪੰਜਾਬ ਉਹਦੇ ਵਿੱਚੋਂ 20 ਨੰਬਰ ਦਾ ਪੇਪਰ ਆਏਗਾ ਤੇ ਟੋਟਲ 100 ਨੰਬਰ ਦਾ ਪੇਪਰ ਹੋਏਗਾ। ਤੇ ਲੇਕਿਨ ਇਹਨਾਂ ਦੋਨੋਂ ਪੋਸਟਾਂ ਲਈ ਜਿਹੜਾ ਐਗਜ਼ਾਮ ਦਾ ਮੀਡੀਅਮ ਹੈ ਉਹ ਇੰਗਲਿਸ਼ ਤੇ ਪੰਜਾਬੀ ਦੋਨੋਂ ਹੀ ਰਹਿਣਗੇ। ਜਿਹੜੀ ਤੁਹਾਡੀ ਆਨਲਾਈਨ ਟੈਸਟ ਦੇ ਮਾਰਕਸ ਦੇ ਬੇਸ ਤੇ ਹੀ ਬਣੇਗੀ ਤੇ ਇਸ ਦੇ ਵਿੱਚ ਜਿਹੜਾ ਪਾਸਿੰਗ ਮਾਰਕਸ ਜਿਹੜੀ ਦਿੱਤੀ ਹੋਈ ਹੈ ਜਨਰਲ ਕੈਟੇਗਰੀ ਲਈ ਪਾਸਿੰਗ ਮਾਰਕਸ 50% ਹੈ ਤੇ ਰਿਜ਼ਰਵ ਕੈਟੇਗਰੀ ਲਈ ਪਾਸਿੰਗ ਮਾਰਕਸ 40% ਹੈ। ਉਹਨਾਂ ਨੇ ਆਨਲਾਈਨ ਟੈਸਟ ਬਾਰੇ ਦੱਸਿਆ ਹੋਇਆ ਕਿ ਆਨਲਾਈਨ ਟੈਸਟ ਜਿਹੜਾ ਉਹ ਜੂਨ ਜੁਲਾਈ ਦੇ ਮੰਥ ਦੇ ਵਿੱਚ ਓਨਲੀ ਜਿਹੜੇ ਟੈਂਟੇਟਿਵ ਹੈ ਯਾਨੀ ਕਿ ਹੋ ਸਕਦਾ ਹੈ ਜੂਨ ਜੁਲਾਈ ਦੇ ਮੰਥ ਦੇ ਵਿੱਚ। ਤੇ ਉਸ ਤੋਂ ਬਾਅਦ ਪਲੇਸਮੈਂਟ ਦੀ ਗੱਲ ਕੀਤੀ ਹੋਈ ਹੈ ਕਿ ਤੁਹਾਡੀ ਜੋਬ ਜਿਹੜੀ ਉਹ ਪੰਜਾਬ ਦੇ ਵਿੱਚ ਰਹੇਗੀ ਬਾਕੀ PSTCL ਦੇ ਅੰਡਰ ਆਉਂਦੇ ਆ ਤਾਂ ਉੱਥੇ ਵੀ ਤੁਹਾਡੀ ਪਲੇਸਮੈਂਟ ਹੋ ਸਕਦੀ ਹੈ। ਉਸ ਤੋਂ ਬਾਅਦ ਅਪਲਾਈ ਕਰਨ ਦਾ ਸਾਰਾ ਇੱਥੇ ਵੇ ਦਿੱਤਾ ਹੋਇਆ ਹਾਊ ਟੂ ਅਪਲਾਈ। ਹਾਂਜੀ ਅਗਰ ਆਪਾਂ ਫੀਸ ਦੀ ਗੱਲ ਕਰ ਲਈਏ ਤਾਂ ਫੀਸ ਜਿਹੜੀ ਹੈਗੀ ਇੱਥੇ ਰਹੇਗੀ ਆਲ ਕੈਟੇਗਰੀਜ਼ ਐਕਸੈਪਟ EWS SC ਐਂਡ ਪਰਸਨ ਵਿਦ ਡਿਸੇਬਿਲਿਟੀ ਲਈ ਰਹੇਗੀ 1416 ਰੁਪਏ ਪਲੱਸ ਬੈਂਕ ਚਾਰजेस। SC ਕੈਟੇਗਰੀ ਲਈ 566 ਰੁਪਏ ਪਲੱਸ ਬੈਂਕ ਚਾਰजेस। ਪਰਸਨ ਵਿਦ ਡਿਸੇਬਿਲਿਟੀ 708 ਰੁਪਏ ਪਲੱਸ ਬੈਂਕ ਚਾਰजेस ਤੇ EWS ਲਈ 566 ਰੁਪਏ ਪਲੱਸ ਬੈਂਕ ਚਾਰजेस। ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਇਹ ਹੈਗੇ ਜੀ GST ਇਹਦਾ ਪੋਰਸ਼ਨ ਇਹਦੇ ਵਿੱਚ ਇਨਕਲੂਡ ਤੇ ਐਪਲੀਕੇਸ਼ਨ ਫੀਸ ਦਾ ਪੋਰਸ਼ਨ ਇਨਕਲੂਡ ਹੈਗਾ ਜੀ। ਇਹਨਾਂ ਨੇ ਕੁਝ ਅਦਰ ਕੰਡੀਸ਼ਨਸ ਦਿੱਤੀਆਂ ਹੋਈਆਂ ਨੇ ਉਹ ਵੀ ਤੁਸੀਂ ਡਿਟੇਲ ਦੇ ਵਿੱਚ ਇੱਥੇ ਚੈੱਕ ਕਰ ਸਕਦੇ ਹੋ। ਡਿਟੇਲ ਨੋਟੀਫਿਕੇਸ਼ਨ ਤੁਹਾਨੂੰ ਆਪਣੇ ਟੈਲੀਗ੍ਰਾਮ ਚੈਨਲ ਤੋਂ ਮਿਲ ਜਾਏਗਾ। ਟੈਲੀਗ੍ਰਾਮ ਚੈਨਲ 'ਤੇ ਆਪਾਂ ਡਿਟੇਲ ਨੋਟੀਫਿਕੇਸ਼ਨ ਜਿਹੜਾ ਉਹ ਅਪਲੋਡ ਕਰ ਦਾਂਗੇ ਤੁਸੀਂ ਉੱਥੋਂ ਵੀ ਡਾਊਨਲੋਡ ਕਰ ਸਕਦੇ ਹੋ। ਤੇ ਉਸ ਤੋਂ ਬਾਅਦ ਸਾਰੀਆਂ ਜਿਹੜੀ ਅੱਗੇ ਹੋਰ ਟਰਮਸ ਐਂਡ ਕੰਡੀਸ਼ਨਸ ਦਿੱਤੀਆਂ ਹੋਈਆਂ ਇਹਨਾਂ ਨੂੰ ਡਿਟੇਲ ਦੇ ਵਿੱਚ ਤੁਸੀਂ ਸਟੱਡੀ ਕਰ ਸਕਦੇ ਹੋ। ਤੇ ਇਸ ਦੇ ਬਾਅਦ ਜਿਹੜਾ ਹੈ ਇਹਨਾਂ ਨੇ ਇੱਥੇ ਦਿੱਤਾ ਹੋਇਆ ਕਿ ਕੈਟੇਗਰੀ ਵਾਈਜ਼ ਜਿਹੜਾ ਇੱਥੇ ਕਿਹੜਾ ਪੋਸਟ ਦੇ ਅੰਡਰ ਕਿੰਨੀਆਂ ਪੋਸਟਾਂ ਰਹਿਣਗੀਆਂ ਕੈਟੇਗਰੀ ਵਾਈਜ਼ ਤੇ ਨਾਲ ਹੀ ਕੈਟੇਗਰੀ ਦੇ ਅੰਡਰ ਜਿਹੜੀਆਂ ਅਨਰਿਜ਼ਰਵਡ ਕਿੰਨੀਆਂ ਹੋਣਗੀਆਂ ਤੇ ਫੀਮੇਲ ਲਈ ਆਪਾਂ ਨੂੰ ਪਤਾ ਹੈ ਜੀ ਫੀਮੇਲ ਲਈ 33% ਜਿਹੜਾ ਉਹ ਰਿਜ਼ਰਵੇਸ਼ਨ ਹੈ ਤਾਂ ਉਹ ਕਿੰਨੀਆਂ ਰਹਿਣਗੀਆਂ। ਤਾਂ ਟੋਟਲ ਇਹਨਾਂ ਨੇ ਉਰੇ ਕੈਟੇਗਰੀ ਵਾਈਜ਼ ਦੱਸੀਆਂ ਹੋਈਆਂ ਨੇ ਸਾਰੀਆਂ ਪੋਸਟ ਤੇ ਨਾਲ ਹੀ ਕੁਝ ਇੰਪੋਰਟੈਂਟ ਪੁਆਇੰਟਸ ਜਿਹੜੇ ਇੱਥੇ ਦਿੱਤੇ ਹੋਏ ਆ।
ਤੇ ਇਹ ਸੀਗਾ ਜੀ ਡਿਟੇਲ ਨੋਟੀਫਿਕੇਸ਼ਨ। ਬਹੁਤ ਸਾਰੀ ਕੁਐਰੀਜ਼ ਆ ਰਹੀਆਂ ਸੀਗੀਆਂ ਕਿ ਇਹਨਾਂ ਦੀ ਕੁਆਲੀਫਿਕੇਸ਼ਨ ਜਿਹੜੀ ਆ ਉਹ ਦੱਸੋ, ਪੇ ਸਕੇਲ ਦੱਸੋ ਕੀ ਰਹੇਗਾ, ਕੈਟੇਗਰੀ ਵਾਈਜ਼ ਜਿਹੜੇ ਪੋਸਟਾਂ ਦਾ ਜਿਹੜਾ ਬਾਈਫਿਕੇਸ਼ਨ ਹੈ ਉਹ ਕਿੱਦਾਂ ਰਹੇਗੀ। ਤਾਂ ਡਿਟੇਲ ਨੋਟੀਫਿਕੇਸ਼ਨ ਜਿਹੜਾ ਆਪਾਂ ਤੁਹਾਨੂੰ ਇਹਦੇ ਵਿੱਚ ਇਨਫੋਰਮੇਸ਼ਨ ਦਿੱਤੀ ਹੈ। ਆਈ ਹੋਪ ਤੁਹਾਨੂੰ ਜਿਹੜੀ ਇਨਫੋਰਮੇਸ਼ਨ ਕਲੀਅਰ ਹੋ ਗਈ ਹੋਏਗੀ। ਬਾਕੀ ਟੈਸਟ ਬਾਰੇ ਵੀ ਡਿਟੇਲ ਇਨਫੋਰਮੇਸ਼ਨ ਇਹਦੇ ਵਿੱਚ ਦਿੱਤੀ ਗਈ ਹੈ ਕਿ ਕਿੰਨੇ ਮਾਰਕਸ ਦਾ ਟੈਸਟ ਹੋਏਗਾ। 2 ਘੰਟੇ ਦਾ ਟਾਈਮ ਰਹੇਗਾ ਤੁਹਾਡੇ ਪਾਸ। ਇਹਦੇ ਵਿੱਚ 0.25 ਦੀ ਨੈਗੇਟਿਵ ਮਾਰਕਿੰਗ ਵੀ ਰਹੇਗੀ। ਤੇ ਇਹ ਸੀਗੀ ਜੀ ਡਿਟੇਲ ਇਨਫੋਰਮੇਸ਼ਨ। PSTCL ਦੇ ਅੰਡਰ ਜਿਹੜੇ 501 ਪੋਸਟਾਂ ਆਊਟ ਹੋਈਆਂ ਨੇ। ਆਈ ਹੋਪ ਇਨਫੋਰਮੇਸ਼ਨ ਤੁਹਾਡੇ ਲਈ ਯੂਜ਼ਫੁਲ ਰਹੀ ਹੋਏਗੀ। ਪਲੀਜ਼ ਵੀਡੀਓ ਨੂੰ ਲਾਈਕ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ, ਨਾਲ ਹੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਿਓ, ਜਿਸ ਨਾਲ ਤੁਹਾਨੂੰ ਆਉਣ ਵਾਲੀਆਂ ਸਾਰੀ ਲੇਟੈਸਟ ਵੀਡੀਓ ਦੀ ਅਪਡੇਟ ਟਾਈਮ ਸਿਰ ਤੇ ਸਭ ਤੋਂ ਪਹਿਲਾਂ ਮਿਲੇਗੀ। ਡਿਟੇਲ ਨੋਟੀਫਿਕੇਸ਼ਨ ਤੁਸੀਂ ਟੈਲੀਗ੍ਰਾਮ ਚੈਨਲ ਤੋਂ ਵੀ ਡਾਊਨਲੋਡ ਕਰ ਸਕਦੇ ਹੋ। ਫੇਸਬੁੱਕ ਔਰ ਟੈਲੀਗ੍ਰਾਮ ਚੈਨਲ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚੋਂ ਮਿਲ ਜਾਏਗਾ। ਥੈਂਕ ਯੂ।